दुख बहुत ने, इन्हों बुला लो, इधर इधर बिठा लो, मिल के जाओ, बुला लो, आज आके ऐसे बुला लो, आज आके ऐसे बुला लो, ਨਜਾਏ ਪਰਚੇ ਹੋਏ ਆ। ਕਿਸ ਚੀਜ਼ ਦੇ ਹੋਏ? ਲੁਧਿਆਣਾ ਇੱਕ ਫਾਈਨੈਂਸਰ ਹੈ ਜਸਵਿੰਦਰ ਸਿੰਘ ਵੜੈਚ। ਅੱਛਾ ਜੀ। ਉਹਦੇ ਕੋਲ ਮੈਂ ਗਲਤੀ ਨਾਲ, ਇੱਕ ਮੈਨੂੰ ਲੋਡ ਸੀ, ਮੇਰਾ ਐਕਸੀਡੈਂਟ ਹੋਇਆ 2003 ਚ, 50,000 ਰੁਪਇਆ 3 ਮਹੀਨਿਆਂ ਵਾਸਤੇ ਮੈਂ ਲਿਆ ਜੀ। ਅੱਛਾ। 3 ਮਹੀਨੇ ਬਾਅਦ ਮੈਂ ਉਹਨੂੰ ਮੂਲ ਵੀ ਦੇਤਾ, ਵਿਆਜ ਵੀ ਦੇਤਾ, ਮੇਰੇ ਕੋਰੇ ਚੈੱਕ ਤੇ ਮੇਰੇ ਸਟਾਮ ਨਹੀਂ ਵਾਪਸ ਕੀਤੇ। ਉਹਦੇ ਵਾਪਸ ਨਾ ਕਰਨ ਤੋਂ ਬਾਅਦ ਮੈਂ ਕਈ ਗੇੜੇ ਲੈਂਦਾ ਰਿਹਾ, ਬੰਦੇ ਵੀ ਲੈ ਗਿਆ, ਨਹੀਂ ਸੁਣਿਆ ਉਹਨੇ। ਮੇਰਾ ਬੇਟਾ 2009 ਚ ਵੈਲ ਸੈਟਲ ਹੋ ਗਿਆ ਬੰਬੇ ਜਾ ਕੇ, ਇੰਡਸਟਰੀ ਚ, ਫਿਲਮ ਇੰਡਸਟਰੀ ਚ। ਇਹਨੇ ਦੇਖ ਲਿਆ ਮੇਰੇ ਕੋਲ ਪੈਸੇ ਚੰਗੇ ਆ ਗਏ ਨੇ, ਇਹਨੇ ਮੇਰੇ ਤੋਂ ਘੱਟ 6-7 ਕਰੋੜ ਰੁਪਏ ਉਗਰਾਹੀ ਕਰ ਚੁੱਕਿਆ। ਸਿਰਫ ਦਬਕਾ ਦੇ ਕੇ ਤੇਰੇ ਦੇ ਝੂਠੇ ਪਰਚੇ ਕਰਾਂਗਾ। ਮੈਂ ਡਰਦਾ ਮਾਰਾ ਕਿ ਮੇਰੇ ਪਰਿਵਾਰ ਦੇ ਦਾਗ ਲੱਗ ਜਾਏਗਾ, ਪੈਸੇ ਮੈਂ ਦਿੰਦਾ ਰਿਹਾ। ਹੁਣ ਜਦੋਂ ਨਹੀਂ ਦੇ ਸਕਿਆ, ਮੇਰੇ ਹੱਥ ਖੜੇ ਹੋ ਗਏ, ਮੈਂ ਕੋਰਟ 'ਚ ਇੱਕ ਸਿਵਲ ਸੂਟ ਵੀ ਲਾਇਆ ਕਿ ਮੇਰੇ ਕਾਗਜ਼ ਵਾਪਸ ਕਰਾਏ ਜਾਣ। ਇਹਨੇ ਝੂਠੀ ਦਰਖਾਸਤ ਦੇ ਕੇ ਕੋਈ ਇੱਕ ਐਸੀ ਬਰਾਦਰੀ ਦਾ ਬੰਦਾ ਖੜਾ ਕਰਕੇ ਨਾ ਜੀ, ਮੇਰੇ ਤੇ ਝੂਠਾ ਪਰਚਾ। ਉਹ ਕਹਿੰਦੇ ਤੁਹਾਨੂੰ ਇਨਸਾਫ ਮਿਲੇਗਾ, ਸੀਐਮ ਸਾਹਿਬ ਕਹਿੰਦੇ ਇਨਸਾਫ ਮਿਲੇਗਾ ਜੀ।